ਐ ਉਹਨਾਂ ਗਲੀਆਂ ਨੂੰ ਵੇਖੋ ਦੀਵਾਨ ਖੇੜੇ ਦੀਆਂ ਜਿੱਥੇ ਤੁਰਦੇ ਸੋ ਜਿੱਥੇ ਫਿਰਦੇ ਸੋ ਪਹਿਲਾਂ ਪਾ ਕੇ ਜਵਾਨ ਸੋ ਐ ਜ਼ਰਾ ਉਸ ਦੌਰ ਦੀਆਂ ਗੱਲਾਂ ਕਰੋ ਨਾ ਮੈਂ ਬਾਗ ਦੇ ਵਿੱਚ ਗਾਈ ਚਲਾਉਂਦਾ ਚਲਾਉਂਦਾ ਮੈਂ ਪਾਣੀ ਪਿਆ ਮੱਝਾਂ ਨਹਿਰ ਦੇ ਅੱਛਾ ਨਹਿਰ ਦੇ ਗਿਆ ਤਾਂ ਗਾਈ ਪਾਣੀ ਨਾ ਪੀਉਣਾ ਵੇਖਣ ਦੇ ਪਾਣੀ ਰੱਤਾ ਲਾ ਖੂਨ ਦਾ असलामु अलैकुम की हाल चाल है वीरां दा प्रावां दा तुसां जुड़े हो साढ़े यूट्यूब चैनल रंगला पंजाब नाल ते मैं तुहाडा मित्र ज़हीर लाशारी जिस तरह तुसां जानदे हो कि रंगला पंजाब दे विच असीं तुहाडे नाल गल्लां करने आ कुछ जग वरीतियां ते कुछ हड वरीतियां कुछ टिठे अणटिठे खाबां दियां कुछ रीतां ते कुछ रवाजां दियां ते कुल मिला के बन जांदा है रंगला पंजाब ते रंगला पंजाब दे वेड़े इहो जिहे फुल खिड़दे ने जिन्हां दी महक तुहाडे ते साडे दिलो दिमाग नूं महका दिंदी है। अज भी ये महक लै के रंगला पंजाब दे वेड़े आए ने बाबा मुहम्मद शफी चक मन्ना श्री राम तहसील मिंचनाबाद जिला बहावलनगर पाकिस्तान तो असी थानू थोड़े रूबरू करने हैं उन्होंने। बाबा जी की हाल चाल है? हाँ जी शुक्रिया। माशाल्लाह कितनी कु उम्र हो गई जी अपनी? उम्र हो गई 111 साल। माशाल्लाह माशाल्लाह 111 साल बड़ी उम्र है जी। अच्छा ते जदो पाकिस्तान हिंदुस्तान इसी सारा वंड नहीं हुई सी हां उदो तुस तुहाडा उत्थे केड़ा पिंड सी? दीवान खेड़ा सी। दीवान खेड़ा भंडारिया दा। भंडारिया दा दीवान खेड़ा सी। तुहाडे वाल साहब दा की नाम है जी? नूर नबी। नूर नबी ते दादे दा नाम? रोशन दीन। रोशन दीन ते कौम की? सुखेले। ਸੁਖੇਰੇ ਨੇ ਤੇ ਦੀਵਾਨ ਖੇੜਾ ਪਿੰਡ ਸੀ ਤੇ ਇਹਨੂੰ ਸ਼ਹਿਰ ਕਿਹੜਾ ਲੱਗਦਾ ਸੀ? ਲਾਗੇ ਲਾਗੇ ਸ਼ਹਿਰ ਲੱਗਦਾ ਸੀ ਅਭੋਰ। ਅਭੋਰ ਇੰਡੀਆ ਦੇ ਵਿੱਚ। ਇੰਡੀਆ ਦੇ ਵਿੱਚ ਅਭੋਰ ਸੀ। ਹਾਂ ਮੰਡੀ ਸੀ। ਮੰਡੀ ਤੇ ਹੋਰ ਲਾਗੇ ਵਾਲੇ ਕੋਈ ਪਿੰਡਾਂ ਦੀਵਾਨ ਖੇੜੇ ਦੇ ਨਾਲ ਜਿਹੜੇ ਆਸੇ ਪਾਸੇ ਆਲੇ ਦੁਆਲੇ ਵਾਲੇ ਪਿੰਡ ਸਨ ਕੋਈ ਉਹਨਾਂ ਦੇ ਨਾਂ ਦੱਸ ਦਿਓ। ਹਰੀਪੁਰਾ। ਹਰੀਪੁਰਾ ਹਾਂ। ਹਰੀਪੁਰਾ ਦਾ ਸੀ ਬਾਗੜੀਆਂ ਦਾ ਸੀ। ਬਾਗੜੀਆਂ ਦਾ ਹਾਂ ਜੀ। ਹੋਰ ਜਿਵੇਂ ਬਾਵਲ ਨਗਰ ਬੈਠੇ ਹੈ ਇਥੋਂ ਪਰਾਂ ਕਿੰਨਾ ਕੁ ਪੰਡ ਹੈ ਬਾਰਡਰ ਤੋਂ ਪਰਾਂ? ਹੁਣ ਵੇਖੀਏ ਤਾਂ ਬਾਰਡਰ ਤੋਂ ਪਰਾਂ ਜੀ ਤਕਰੀਬਨ 12 ਮੀਲ ਹੈ। ਹਾਂ ਅੱਛਾ ਤੇ ਉੱਥੇ ਆਪਣਾ ਕੀ ਕੰਮ ਹੁੰਦਾ ਸੀ? ਕੀ ਕੰਮ ਕਾਰ ਸੀ ਤੁਹਾਡਾ ਉੱਥੇ? ਵਪਾਰ। ਵਪਾਰ ਬਾਲ ਦਾ। ਅੱਛਾ ਮੇਰਾ ਚਾਚਾ ਸੀ ਉਹ ਬਜ਼ਾਰਾ ਨਾਲ ਲੱਗਿਆ ਸੀਰ ਤੇ। ਹਾਂ ਭੰਡਾਰਿਆਂ ਨਾਲ ਸੀਰੀ ਸੀ। ਤੁਸੀਂ ਗਾਈਆਂ ਚਾਰਦੇ ਸੋ? ਹਾਂ ਉਹ ਕਿੱਥੇ ਕਿਹੜੇ ਕਿਹੜੇ ਇਲਾਕਿਆਂ ਚ ਚਾਰਦੇ ਸੋ ਗਾਈਆਂ? ਭੰਡਾਰਿਆਂ ਦਾ ਬਾਗ ਸੀ ਉੱਥੇ ਉਸ ਪਿੰਡ ਦੇ ਵਿੱਚ ਤੇ ਜਿਹੜਾ ਤੁਸੀਂ ਪਿੰਡ ਦੱਸਿਆ ਦੀਵਾਨ ਖੇੜਾ ਉਹਦੇ ਵਿੱਚ ਮੁਸਲਮਾਨ ਹੀ ਸਨ ਜਾਂ ਸਿੱਖ ਹਿੰਦੂ ਵੀ ਸਨ? ਦੀਵਾਨ ਖੇੜੇ ਦੇ ਵਿੱਚ ਮੁਸਲਮਾਨ ਹਿੰਦੂ ਦੇ ਸਨ। ਅੱਛਾ ਨਾਲ ਵਾਲੇ ਪਿੰਡ ਹਿੰਦੂਆਂ ਦੇ ਸਨ ਜਿਵੇਂ ਤੁਸੀਂ ਬਾਗੜੀਆਂ ਦੇ ਦੱਸੇ। ਹਾਂ ਅੱਛਾ ਤੇ ਤੁਸੀਂ ਇਹ ਦੱਸੋ ਵੀ ਉਹ ਜਿਹੜਾ ਪਿੰਡ ਸੀ ਤੁਹਾਡਾ ਕਿੱਡਾ ਕੁ ਸੀ? ਸਾਡਾ ਪਿੰਡ ਮੰਦਰ ਤੋਂ ਵੱਡਾ ਸੀ। ਵੱਡਾ ਪਿੰਡ ਸੀ। ਵੱਡਾ ਤੇ ਤੁਹਾਡਾ ਘਰ ਉਸ ਪਿੰਡ ਦੇ ਵਿੱਚ ਕਿਹੜੀ ਜਗ੍ਹਾ ਤੇ ਸੀ? ਸਾਡਾ ਘਰ ਪਿੰਡ ਦੇ ਵਿਚਾਲੇ। ਵਿਚਾਲੇ ਸੀ? ਹਾਂ। ਅੱਛਾ ਉਹਦਾ ਪੱਟੀਆਂ ਕੋਲੇ ਸਾਰੇ ਕੱਚੀਆਂ ਸੜਕਾਂ ਕੱਚੀਆਂ ਸੀ। ਹਾਂ ਪੱਟੀਆਂ ਕੋਲੇ। ਅੱਛਾ ਤੇ ਤੁਹਾਡਾ ਯਾਨੀ ਕਿ ਪਿੰਡ ਦੇ ਵਿਚਾਲੇ ਪਿੰਡ ਸੀ। ਹਾਂ ਪਿੰਡ ਸਾਰਾ ਕੱਚਾ ਹੀ ਹੋਣਾ ਹੈ? ਸਾਡਾ ਘਰ ਤਾਂ ਕੱਚਾ ਸੀ ਤੇ ਜਿਹੜੇ ਸਾਡਾ ਬਣਾ ਰਹੇ ਉਹਨਾਂ ਦੇ ਘਰਾਂ ਦੇ
पक्के दरवाजे पक्के बैठा। अच्छा हाँ पक्के बसों वाले मकान उदो खेडा जिम्मे हूं भी बाला दिन खेडा ने कोई वालीबाल खेड रहा है हाँ। कोई क्रिकेट खेड रहा है थोड़िया उदो की खेडा होंगे सर बाबा जी उत्थे कौड़ियां शौड़ियां सौंचियां ते की उह सद्दे ने उह वी बड़ियां खेडदे सन। अच्छा अच्छा कौड़ी खोल के गल करो जरा मजा लैके गल करो आपा पुराने जमाने च गए खड़े हैं संग ते नहीं ये ता बल्कि मैनू तां बोलना ही नहीं चाहिए तुहानू घणा बोलना चाहिए क्योंकि तुहाडा ओ दौर है उहदे ते खुल ते गल करो इवें समझो ना अहीं थोड़ा जिहा पिछे चले जाओ आपदे बचपन च ऐ उहनां गलियां नूं वेखो दीवान खेड़े दीआं जिथे तुरदे सो जिथे फिरदे सो पहलां पा के जवान सो ऐ जरा उस दौर दीआं गल्लां करो ना छेड़ू नाल होर केड़े केड़े हुंदे सन उदो जिन्हां नाल रल के गाईयां गाईयां चराउंदे सो मैं किसे नाल नहीं जांदा कल्ला ही कल्ला कोई नहर नूर भी आई नाल जिवें आपां नहर ते लै जांदे मइयां हां छड्डा आपां पिंड दी नहर है ना हूं ए नहर जिन्ना पड़दा ओ नहर बीका नहर केड़ी सी बीका नहर तां दूर सी ओ फिर केड़ी सी ओ नहर तां निकली सी अबोर्चू हाँ अच्छा दसवीं थान पे दसवीं थान ते नहर दे हाँ अच्छा ओ अबोर्चू निकल रही सी अबोर्चू से क्या ना केड़ी नहर तू निकल रही सी तो दसवीं थान दीवान खेड़े दे दक्कन सैड तो अच्छा दीवान खेड़े दे दक्कन सैड तू लंग दी सी दक्कन अच्छा अच्छा तो होर उत्थे कोई सिखा सुखा दे नाम भी आंदे ने उत्थे उना दे नाम नहीं आंदे जिहड़े उस दौर च हैगे सन उच्चा बोलो थोड़ा जिहा मुसलमान सन जेडे भंडारिया दे नौकर सन सिख सन उन्हां दे कोई नां नूं आंदे ने ना भुल गए तुहानू अच्छा ते उत्थे किन्ने भैण भरा सो तुसी जींद है वड्डा के छोटा है दिल ते वापरी भी ओ पिंड ओ थारा जिथे बचपन गुजरिया जिथे बचपन दियां यादां ने जिथे जम्मे पले अज ओ देश छड्ड के जाना पैणा है किवें खबर पहुंची सी पिछले दवान पे जाते ने मुसलमान अच्छा बागड़ी ने पिंड बैठे ने बागड़ी बैठे ने मुसलमान उठे जाते हाँ या सिख ने बैठे ने बागड़ी टूड़े अच्छा जी बामन चार का बामन बामन हाँ चूड़े बागड़ी बागड़ी सिख ये चार कौमां ते पंजवें तुसी मुसलमान सो अच्छा जदों तुहानू खबर मिली कि उठे जांदे ने फिर अगे अगे
ਰਾਤ ਨੂੰ ਮਾਲ ਕੱਢ ਲੋ। ਅੱਛਾ ਗੱਡੀ ਦਾ ਗੋਲਾ ਵੀ ਨਾਲ ਸੀ। ਰਾਤੀ ਨਿਕਲਦੇ ਸਹੀ ਤੇ ਫਿਰ ਕਿਵੇਂ ਕਿਵੇਂ ਕੋਈ ਨੁਕਸਾਨ ਤਾਂ ਨੀ ਹੋਇਆ ਜਾਂ ਕਿਵੇਂ ਫਿਰ ਪਹੁੰਚੇ ਕਿੰਨੇ ਦਿਨਾਂ ਚ ਪਹੁੰਚੇ? ਅਸੀਂ ਉੱਥੋਂ ਨਿਕਲਣਾ ਦੋ ਰਾਤਾਂ ਯਾਨੀ ਦੋ ਰਾਤਾਂ ਦੋ ਮਤਲਬ ਤਿੰਨ ਚਾਰ ਦਿਨਾਂ ਬਾਅਦ ਤੁਸੀਂ ਪਹੁੰਚੇ ਇੱਥੋਂ ਸਾਵਾ ਬਾਰਡਰ ਲੰਘੇ ਸੋ? ਹਾਂ ਸਾਵਾ ਬਾਰਡਰ। ਉੱਥੋਂ ਦਾ ਭੰਡਾਰੇ ਤੁਹਾਡੇ ਨਾਲ ਸਨ ਤੁਹਾਨੂੰ ਲੰਘਾਉਣ ਵਾਸਤੇ? ਕੀ ਸੀ? ਘੋੜਾ। ਘੋੜਾ ਸੀ ਨੰਬਰਦਾਰ ਕੋਲੇ ਭੰਡਾਰੇ ਕੋਲੇ? ਕੀ ਉਹਦਾ ਨਾਂ ਸੀ? ਅੱਛਾ ਨੰਬਰਦਾਰ ਸੀ ਪਿੰਡ ਦਾ? ਜੀ ਜੀ। ਅੱਗੇ ਪਿੱਛੇ ਯਾਨੀ ਘੋੜੇ ਨਾਲ ਤੁਹਾਡਾ ਦਿਫਾ ਕਰਦਾ ਆਇਆ ਤੇ ਤੁਹਾਨੂੰ ਲੈ ਕੇ ਤੁਰਿਆ ਆਇਆ? ਖੈਰੀ ਮੇਰੀ ਜਾਂਦੇ ਪਏ ਨੇ। ਹਾਂਜੀ ਹਾਂਜੀ ਬੀਕਾਨੇਰ। ਅੱਛਾ ਅੱਛਾ ਨਹਿਰ ਪੱਕੀ ਸੀ? ਹਾਂ ਪੱਕੀ ਨਹਿਰ ਸੀ। ਉਹਦਾ ਪੁਲ ਵੱਜਿਆ ਸਾਨੂੰ ਉਹ ਮਾਲ ਪਾਸ ਪਾ ਕੇ ਇੱਥੋਂ ਉਹਨੇ ਕਿਹਾ ਵੀ ਪਿਛਾ ਨੀ ਮੁੜ ਕੇ ਆਉਣਾ ਪੁਲ ਟਪਾ ਕੇ। ਉਹਨਾਂ ਕਹਾ ਵੀ ਅਸੀਂ ਵੀ ਹਾਲੀ ਸਮਾਨ ਲਿਆਉਣਾ। ਸਮਾਨ ਕਿਹਦੇ ਲਿਆਂਦਾ ਸੀ ਤੁਸੀਂ? ਅੱਛਾ ਬਾਬਾ ਜੀ ਉੱਥੋਂ ਜਦੋਂ ਤੁਸੀਂ ਤੁਰਨ ਲੱਗੇ ਤੇ ਮਾਲ ਕਿਹਦੇ ਲਿਆਂਦਾ ਸੀ? ਟੋਰ ਕੇ। ਹਾਂ ਟੋਰ ਕੇ। ਅੱਛਾ ਲੱਦਿਆ ਕਿਹ ਤੇ ਹੋਇਆ ਸੀ? ਮਾਲ ਨਹੀਂ ਸੀ ਲੱਦਿਆ ਦਾ। ਨਹੀਂ ਜਿਹੜੇ ਜਾਨਵਰ ਚਰਾਉਂਦੇ ਉਹ ਕਿਹਦੇ ਸਨ? ਉਹ ਜਾਨਵਰ ਸਨ ਸਾਡੇ ਸਨ, ਕੋਈ ਮੇਰੇ ਦਾਦੇ ਰੋਸ਼ਨ ਦੇ ਸਨ। ਦਾਦਾ ਮੇਰਾ ਰੋਸ਼ਨ ਸੀ। ਅੱਛਾ ਤੇ ਬਾਬਾ ਜੀ ਉੱਥੇ ਕੋਈ ਕਬਰਾਂ ਕੁਬਰਾਂ ਵੀ ਹੈ ਨਾ ਤੁਹਾਡੇ ਦੀਵਾਨ ਖੇੜੇ? ਹਾਂਜੀ। ਕਿੰਦੀਆਂ ਕਿੰਦੀਆਂ ਨੇ ਉੱਥੇ? ਕੋਈ ਭੈਣ ਭਰਾ ਜਾਂ ਤਾਇਆ ਚਾਚਾ ਮਾਮਾ ਕੋਈ ਵੀ ਬਹੁਤ ਹੋਇਆ ਹੋਵੇ ਉੱਧਰ? ਉੱਥੇ ਕਬਰਾਂ ਕਿੰਦੀਆਂ ਕਿੰਦੀਆਂ ਨੇ ਕੋਈ ਜ਼ੇਲ 'ਚ ਹੋਵੇ? ਅੱਛਾ ਅਗਰ ਤੁਹਾਨੂੰ ਮੌਕਾ ਮਿਲੇ ਤਾਂ ਜੀ ਕਰਦਾ ਇੱਕ ਵਾਰੀ ਵੀ ਉਸ ਪਿੰਡ ਨੂੰ ਜਾ ਕੇ ਵੇਖੋ ਜਿੱਥੇ ਬਚਪਨ ਗੁਜ਼ਰਿਆ? ਇੰਡੀਆ ਵਾਲੇ ਨਹੀਂ ਫੜਨਗੇ। ਅਗਰ ਤੁਸੀਂ ਕਹੋ ਤਾਂ ਆਪਾਂ ਇੰਡੀਅਨ ਐਮਬੈਸੀ ਨੂੰ ਅਪੀਲ ਕਰਨੇ ਹਾਂ ਕਿ ਬਾਬਾ ਜੀ ਹੋਰਾਂ ਨੂੰ ਉਹ ਪਿੰਡ ਵਿਖਾਇਆ ਜਾਵੇ ਜਿੱਥੇ ਉਹਨਾਂ ਦਾ ਬਚਪਨ ਗੁਜ਼ਰਿਆ, ਉੱਥੇ ਜਾ ਕੇ ਆਪਣਾ ਘਰ ਸਿਆਣ ਲਓਗੇ? ਹੁਣ ਨਹੀਂ ਆਉਣੀ? ਇਹਨਾਂ ਦਾ ਪਤਾ ਪਿੰਡ ਦੇ ਵਿਚਕਾਰ ਸੀ? ਜੀ ਕਰਦਾ ਉੱਥੇ ਜਾਣ ਤੇ? ਕਿਉਂ ਉਹ ਕੁਝ ਨਹੀਂ ਆਉਂਦੇ?
कुछ भी नहीं आते उत्थे जाइए ना मिलन यादा पिंड वेखण ते तू बड़ी खिदमत करदे ने ते बड़े खुश हुंदे ने लै चलिए तुहानू उत्थे। अच्छा खैर इत्थे आ के फिर कित्थे रहिश रखी? असीं उत्थों निकले आ ना छप्पर पाए थे पिंड च कोई छप्पड़ भी होना है? बंदे किथे सन जिवे आपा चौका चुका च दुकाना ते लोग बह जांदे ने बोड़ा थले बह जांदे ने उत्थे केड़ी जगह ते घणी बैठक हुंदी सी उदो बंदियां दी? बैठक तां हुंदी अमूमन मैं उदो कदे बैठ रुकी दा ख्याल नहीं कीता सी। आ बंदे बुंदे बहिंदे होणगे पिंड च? बंदे बहिंदे सी। केड़ी जगह बहिंदे सन घणे जिथे कट हुंदा सी पिंड च परे जमा के? ओ बंदे सन सरदारां दे बैठकां दे। ਸਰਦਾਰਾਂ ਦੀਆਂ? ਸਰਦਾਰ ਕਿਹੜੇ? ਭੰਡਾਰੇ। ਅੱਛਾ ਭੰਡਾਰਿਆਂ ਦੀ ਬੈਠਕ 'ਚ ਬਹਿੰਦੇ ਸਨ? ਯਾਨੀ ਕਿ ਤੁਸੀਂ ਖੈਰ ਇਸਲਾਮ ਦੀ ਉੱਥੋਂ ਅੱਪੜੇ ਆਏ ਅਤੇ ਤੁਹਾਡਾ ਰਾਹ 'ਚ ਕੋਈ ਜਾਨ ਨਹੀਂ ਜਾਂ ਮਾਲੀ ਨੁਕਸਾਨ ਨਹੀਂ ਹੋਇਆ? ਮਾਲੀ ਨੁਕਸਾਨ ਨਹੀਂ ਹੋਇਆ। ਅਸੀਂ ਖੈਰ ਇਸਲਾਮ ਦੀ ਸਾਨੂੰ ਭੰਡਾਰਾ ਕਰਨੀ ਪੱਕੀ ਦੇਖੀ ਅਸੀਂ ਤਾਂ ਨਹੀਂ ਵੇਖੀ ਜੀ, ਸੁਣੀ ਹੈ ਅਸੀਂ ਤਾਂ। ਹਾਂ ਵੀ ਕਦੇ ਪੱਕੀ ਨਾ ਸੀ, ਅਜੇ ਵੀ ਉਹ ਪੱਕੀ ਚੱਲਦੀ। ਉਹ ਕੱਚੀ ਨਹੀਂ ਹੈ। ਅੱਛਾ ਨਹਿਰ ਪੱਕੀ ਹੈ? ਬੀਕਾਨੇਰ ਪੱਕੀ ਹੈ। ਅੱਛਾ ਹਾਂ, ਉਹ ਤੁਹਾਨੂੰ ਟਪਾ ਗਿਆ? ਉਹ ਸਾਨੂੰ ਟਪਾ ਗਿਆ। ਉੱਥੇ ਜਦੋਂ ਰਹਿੰਦੇ ਸੋ ਤੁਹਾਡੀਆਂ ਹਿੰਦੂਆਂ ਨਾਲ ਜਾਂ ਸਿੱਖਾਂ ਨਾਲ ਕੋਈ ਲੜਾਈ ਝਗੜੇ ਤਾਂ ਕੋਈ ਨਹੀਂ? ਅਮਨ ਨਾਲ ਰਹਿੰਦੇ ਸੋ? ਅਮਨ ਸਕੂਨ ਨਾਲ ਸਾਨੂੰ ਬੁਲਾਣਾ ਲੱਗਿਆ, ਤੁਸੀਂ ਕੱਲ ਮਸਾਲੇ ਦੇ ਨਾਮ ਦਾ ਚੱਪਾ। ਯਾਨੀ ਕਿ ਤੁਹਾਡੇ ਨਾਲ ਰਲਤੀ ਸਿੱਖ ਕੰਮ ਕਰਦੇ ਸਨ ਭੰਡਾਰਿਆਂ ਕੋਲੇ? ਹਾਂ, ਹੈ ਨਾ, ਆਪਸ 'ਚ ਕੋਈ ਇਖਤਲਾਫ ਨਹੀਂ ਸੀ, ਪਿਆਰ ਮੁਹੱਬਤ ਨਾਲ ਰਹਿੰਦੇ ਸੋ? ਪਿਆਰ ਮੁਹੱਬਤ ਨਾਲ ਰਹਿੰਦੇ ਸਨ ਤੇ ਕੋਈ ਇਖਤਲਾਫ ਨਹੀਂ ਸੀ। ਅੱਛਾ ਹਾਂ, ਤੇ ਤੁਸੀਂ ਇੱਕ ਵਾਕਿਆ ਦੱਸ ਰਹੇ ਸੋ ਪਹਿਲੇ ਵੀ, ਜਦੋਂ ਤੁਸੀਂ ਮਾਲ ਚਰਾਉਂਦੇ ਸੋ ਤੇ ਨਹਿਰ ਦੇ ਉੱਤੇ ਗਏ ਤਾਂ ਉਹਦਾ ਰੰਗ ਦਾ ਤੋਂ ਕੀ ਉਹ ਹਿਸਾਬ ਕਿਤਾਬ ਦੱਸਦੇ ਪਏ ਸੋ? ਰੰਗ ਨਹਿਰ ਦਾ ਤੁਸੀਂ ਨਹੀਂ ਆਉਂਦੇ, ਸੁਰਖ ਹੋਇਆ ਖੜਾ ਸੀ ਉਹ ਨਹਿਰ ਹੋਰ ਸੀ, ਉਹ ਬੰਦੇ ਰਕਬੇ ਦੇ ਵਿੱਚੋਂ ਉਹ ਨਹਿਰ ਦੇ ਰੰਗ ਕਿਉਂ ਰੱਤਾ ਹੋਇਆ ਖੜਾ ਸੀ? ਤੁਸੀਂ ਜੀ ਗਏ ਮਾਲ ਚਰਾਉਣ ਦੇ, ਤੁਸੀਂ ਆਖਿਆ ਜਦੋਂ ਮੈਂ ਨਿਗੇ ਮਾਰੇ ਤਾਂ ਉਹਦਾ ਪਾਣੀ ਰੱਤਾ ਹੋਇਆ ਖੜਾ ਸੀ। ਆਹ ਤੇ ਮੇਰੇ ਚਾਚੇ ਰਹਿਣਾ ਉਹ ਮਾਲਕ ਆ ਉਹ ਪਜਾਨਾ ਦੇ ਗੋਡੀਆਂ ਫਸਲਾਂ ਦੀਆਂ ਮੈਂ ਪਾਣੀ ਪਿਆਉਣ ਲੱਗਿਆ ਨਹਿਰ ਦੇ। ਅੱਛਾ, ਨਹਿਰ ਦੇ ਗਿਆ ਤਾਂ ਪਾਣੀ ਨਾ ਪੀ ਹੋਣਾ ਦੇਖਣ ਦੇ ਪਾਣੀ ਰੱਤਾ ਲਾਲ ਖੂਨ ਦਾ ਪਾਣੀ ਮਾਲ ਨੇ ਨਾ ਪੀਤਾ। ਮਾਲ ਨੇ ਪਾਣੀ ਨਾ ਪੀਤਾ। ਮੈਂ ਕਹਿੰਦੀ ਹਾਂ ਜੀ ਮਾਲ ਟਰਾਇਆ ਮਾਤਾ ਦੇ ਤੇ ਪਾਣੀ ਨਹਿਰ ਦਾ ਉਹਦਾ ਅੱਖਾਂ ਛਪੜੀ ਖੜੀ ਆਪਣੇ ਬਾਗ ਦੇ ਵਿੱਚ ਉਹਦਾ ਰਾੜ ਦਾ ਇਹਦਾ ਆਪਣੀ ਟਾਈਮ ਕਰਦੀ ਛਪੜੀ ਜੀ ਪਿਆ। ਖਬਰ ਪਹਿਲੀ ਸਾਨੂੰ ਦੱਸਿਆ
ਤੁਸੀਂ ਤੇ ਅੱਗੇ ਤੇ ਆਵਾਂ ਜਾਮ ਨਾਲੇ ਤੇ ਵੰਡ ਹੋ ਜੀ ਜੀ ਜਿਹੜਾ ਬਾਵਲ ਨਾਲ ਕਸੇ ਤੇ ਮਿੱਠਾ ਬਾਦ ਬੰਦੀ ਦਾ ਜੀ ਬੋਲਿਆ ਦਾ ਅੱਛਾ ਹਾਂ ਉਹਦੇ ਬੋਲਿਆ ਹੈ ਬੰਦੀ ਦੇ ਦੇ ਚੜ੍ਹਦੇ ਪਾਸੇ ਨਾ ਪਿੰਡ ਦੇ ਮੁਸਲਮਾਨਾਂ ਦੇ ਤੁਸੀਂ ਉੱਥੇ ਅਜੇ ਹੋਸ਼ ਰੱਖੋ ਉੱਥੇ ਚਲੇ ਜਾਓ ਉਹ ਫਿਰ ਜਿਸ ਤਰ੍ਹਾਂ ਤੁਸੀਂ ਸੁਣਾਇਆ ਕਿ ਤੁਹਾਨੂੰ ਘੋੜੀ ਤੇ ਉਹ ਛੱਡ ਗਏ ਇਸੇ ਤਰ੍ਹਾਂ ਹੀ ਚਲੋ ਬਿਹਤਰ ਹੋ ਗਿਆ ਹੁਣ ਇੱਥੇ ਤੁਸੀਂ ਪੂਰਾ ਮਨ ਆਦੀ ਜ਼ਿੰਦਗੀ ਜੀ ਰਹੇ ਹੋ ਤੇ ਤੁਹਾਡੀ ਇਹ ਖਾਹਿਸ਼ ਹੈ ਕਿ ਇੱਕ ਵਾਰ ਤੁਸੀਂ ਆਪਣੇ ਪਿੰਡ ਦੇ ਕਬਰਸਤਾਨ ਜਾਓ ਜਿੱਥੇ ਤੁਹਾਡੇ ਪਿਆਰਿਆਂ ਦੀਆਂ ਕਬਰਾਂ ਨੇ ਇਸੇ ਤਰ੍ਹਾਂ ਹੀ ਅਸੀਂ ਕੋਸ਼ਿਸ਼ ਕਰਾਂਗੇ ਇੰਡੀਅਨ ਐਮਬੈਸੀ ਨਾਲ ਰਾਬਤਾ ਕਰਕੇ ਤੁਹਾਨੂੰ ਤੁਹਾਡੇ ਅਬਾਈ ਜਿਹੜਾ ਪਿੰਡ ਹੈ ਜਿੱਥੇ ਤੁਹਾਡਾ ਬਚਪਨ ਗੁਜ਼ਰਿਆ ਤੁਹਾਨੂੰ ਉੱਥੇ ਪਹੁੰਚਾਈਏ ਠੀਕ ਹੈ ਵੀਰੋ ਇਸੇ ਤਰ੍ਹਾਂ ਹੀ ਬਾਬਾ ਸ਼ਫੀ ਸਨ ਉਹਨਾਂ ਸਾਡੇ ਨਾਲ ਸਾਂਝ ਪਈ ਮੰਨਾ ਸ੍ਰੀ ਰਾਮ ਤੋਰ ਇਸੇ ਤਰ੍ਹਾਂ ਅਸੀਂ ਤੁਹਾਡੇ ਨਾਲ ਸਾਂਝ ਪਾਉਂਦੇ ਰਹਾਂਗੇ ਇਹ ਵਿਹੜਾ ਇਹ ਜਿਹੀਆਂ ਰੂਹਾਂ ਨਾਲ ਸਜਾਉਂਦੇ ਰਹਾਂਗੇ ਤੇ ਤੁਹਾਡੇ ਰੂਬਰੂ ਨਵੀਂ ਸਟੋਰੀ ਲੈ ਕੇ ਆਉਂਦੇ ਰਹਾਂਗੇ ਜਦ ਤੱਕ ਨਵੀਂ ਸਟੋਰੀ ਨਹੀਂ ਲੈ ਕੇ ਆਉਂਦੇ ਤਦ ਤੱਕ ਜੀ ਮਿਹਨਤ ਬਾਬੇ ਜੀ ਹੋਰਾਂ ਨੂੰ ਦਿਓ ਇਜਾਜ਼ਤ ਤੁਹਾਡਾ ਤੇ ਸਾਡਾ ਰੱਬ ਰਾਖਾ।